ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਸਵੈਮਾਨ ਸਿੰਘ ਪਖੋਕੇ ਪਹਿਲਾਂ ਤੇ ਤੁਹਾਨੂੰ ਸਾਰਿਆਂ ਨੂੰ ਵੈਲਕਮ ਆ ਮੇਰੇ ਪਿੰਡ ਵਿੱਚ ਪਖੋਕੇ ਅਸੀਂ ਇਸ ਵੇਲੇ ਅਖਾੜਾ ਪਖੋਕੇ ਸਰਦਾਰ ਹਰਭਜਨ ਸਿੰਘ ਪਹਿਲਵਾਨ ਦੇ ਅਖਾੜੇ ਵਿੱਚ ਮੌਜੂਦ ਹਾਂ शुरू करते हैं अज का एपीसोड पहला शुरू करा ट्राइसेप्स तो ट्राइसेप्स से चलते हैं चलो जी हूँ आप लाते हैं नैक्सट एक्सरसाइज जो हैगी है ट्राइसेप जो कि बॉडी का सब तो छोटा मसल आ जो आप दसेंगे कि लगता होम वर्कआउट तो जिम वर्कआउट बेसिक वर्कआउट है यह है वन आर्म ट्राइसेप एक्सटेंशन चलो मतलब ला के दिखाओ ब्रीत ले जानी है एक हाथ इतने रख लो पिछे इन लाओ कंधे को हाथ रखो चलो ऊपर डाउन स्लो हौली नीचे अप हौली नीचे अप हाँ ना ज़्यादा ऊपर ना ज़्यादा थल्ले हाँ देखो ट्राइसेप फोकस हो रहा कितने शोल्डर से जोर तो नहीं आ रहा शाबाश चलो अप हाँ चलो ऊपर चेंज करो चलो चलो शाबाश अप डाउन स्लो ध्यान ना चलो कंधे को हाथ रखो चलो चलो ऊपर हाँ शाबाश चलो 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 शाबाश अप डाउन चलो इनफ रखो नीचे एदी स्ट्रेचिंग करो इदा हाथ फड़ो उपरों इदा करो ये छोटा मसल है इनू हैवी चक्कन की लोड़ ही नहीं है जिते जोर पैना छोटे मसल से छोटे वेट नहीं पै जाना जो स्ट्रैचिंग करनी जरूरी तो रिलीफ मिले तो ज़्यादा होर पंप होता है ठीक है हुण आपां लावांगे नैक्सट एक्सरसाइज ट्राइसेप लेइंग एक्सटेंशन ठीक है चलो दादा पिक करो हाँ फोकस रखना है सीधे रखो हाथ सीधे रखो हाथ सीधे रखो हाँ एल्बो जिहड़ी मेरे हाथ के नाल टच होनी चाहिए है ठीक है आ जिहड़ा हैगा आ सिर दे उपर अप पूरा ऊपर डाउन स्लो पुश हाँ ब्रीथ इन जब नीचे जाना अप पुश हाँ पुश जोर पै रहा पुश फोकस रखो फोकस होना बहुत जरूरी है पुश हाँ हुण आपां लावांगे नैक्सट एक्सरसाइज ट्राइसेप डिप्स बेंच डिप्स जो आप नॉर्मल लाने बेसिक तरीके ना ठीक है एक आप तरीका लाने हूँ ये की है कि यह ट्राइसेप पर जोर नहीं पै रहा ये बैक बिल्कुल सीधी नहीं हैगी ये शोल्डर जोर खा रहा हूँ जी मैं तुम्हें मूवमेंट दसागा वो हैगी है बेंच के नाल सीधे होवो चेस्ट बाहर रखो शोल्डर पिछे एंकल एंड फोकस उपर हुण बैक जिनी बेंच के नाल रहेगी उन्ना शोल्डर के कट जोर पेगा तो उन्ना ट्राइसेप वर्क करेगा चलो लाओ सामने देखो चेस बार को देखो डाउन स्लो अप पुश बेंच नू टच नहीं करना बस तुहाडी बैक बिल्कुल सीधी रहनी चाहिए है पुश हाँ डाउन स्लो ब्रीद इन पुश ब्रीद आउट चलो शाबाश बहुत बढ़िया पुश हाँ चलो टू मोर पुश बहुत बढ़िया एक होर चलो यस थैंक यू हूँ आप दस रहे नैक एक्सरसाइज जो हैगी है ट्राइसेप लई ओवरहेड प्रेस वेट अपने हिसाब से चकना है तुहानू मैं पहले भी नोटिस करा चुका है कि डंबल हल्का चकना है तो पोजिशन तुहाडी सैट होनी चाहिए चलो गाइस एल्बो जिनी तुसी अपने कंधे को रखोगे उन्ना तुहाडा वधिया वा कई दे की हुंदा है कि स्ट्रक्चर चौड़ा हुंदा ट्रेनर कहिंदा नहीं एल्बो अंदर नहीं रख हुंदी उहदा स्ट्रक्चर चौड़ा आ उहदे अकॉर्डिंग उहदा हाथ बाहर रहना ही रहना है हुण उहदी बॉडी दा हिसाब आ तुसी उहना जो जबरदस्ती नहीं कर सकदे तो जो इदा लाना उन्होंने इदा ही लाना पड़ना चलो चलो उपर हाँ डाउन स्लो बस इतने तक अप उपर पूरा जाना ज़्यादा नीचे नहीं आना ताकि ट्राइसेप नू रेस्ट ना मिले अप चलो पुश ठीक है आप जबरदस्ती एल्बो कंधे को नहीं लैके आ सकते इन्ना इंजरी होनी क्योंकि वह शरीर चौड़ा आ शरीर के हिसाब न आप ट्राइसेप ला सकते ठीक है थैंक यू सो बहुत वधिया वीर ने तुहानू एक्सरसाइज दसियां ट्राइसेप्स दियां सो इदां ही जिदां मैं दसदा एक्सरसाइज
स्ट्रेंथ ट्रेनिंग बहुत जरूरी है, पर स्ट्रेंथ ट्रेनिंग के नाल अरोबिक एक्सरसाइज भी बहुत जरूरी है, जिदा रनिंग हुई, वॉकिंग हुई, क्योंकि ये दोवें ना तुहाडे हार्ट नूं डिफरेंट तरह अफेक्ट कर दिया। एक जिदा स्ट्रेंथ ट्रेनिंग आ जां अरोबिक एक्सरसाइज आ, दोवां एक जिहड़ी आ ओह हार्ट नूं थोड़ा जिहा वड्डा करदी आ, जिते कि दूजी एक्सरसाइज तुहाडियां ब्लड वैसल्स वधाउंदी आ। सो कल्ला एक चीज़ ना करो, ना कल्ली अरोबिक मतलब कि रनिंग जां वॉकिंग, ये एक्सरसाइज भी बहुत जरूरी है, दोनों मिक्स करने की कोशिश करो, एक दिन वो इदा कुछ स्कीम ला के। बाकी अमेरिका में बहुत लोगों को, कैनेडा में क्योंकि आप हार्डवर्क किया होता वा, लोअर बैक पेन बहुत लोगों को होती है। सो हम असं थोड़ी जी एक्सरसाइज डिस्कस करांगे लोअर बैक के उत्ते, जिहड़ियां बहुत ही जरूरी है, क्योंकि मैनू पता कि ऑलमोस्ट 25% 20-25% लोग मैं बैक पेन के ही वेखदा। सो नैक्सट टॉपिक अपना होगा बैक पेन। ਹੁਣ ਆਪਾਂ ਨੈਕਸਟ ਐਕਸਰਸਾਈਜ਼ ਦੱਸਦੇ ਪਏ ਹਾਂ ਲੋਅਰ ਬੈਕ ਦੀ, ਜੋ ਅੱਜ ਕੱਲ੍ਹ ਬਹੁਤ ਸੁਣਨ 'ਚ ਆ ਰਿਹਾ ਜਿਹਨਾਂ ਦੀ ਬਹੁਤ ਪੇਨ ਹੁੰਦੀ ਹੈ। ਸੋ ਇੱਥੇ ਤੁਹਾਨੂੰ ਅਸੀਂ ਥੋੜ੍ਹੀ ਐਕਸਰਸਾਈਜ਼ ਦੱਸਾਂਗੇ ਤਿੰਨ ਤੋਂ ਚਾਰ ਬੇਸਿਕ ਘਰ ਵੀ ਕਰ ਸਕਦੇ ਹੋ। ਅਤੇ ਸਿੰਪਲ ਤਰੀਕਾ ਆ ਐਕਸਰਸਾਈਜ਼ ਕਰਨ ਦਾ, ਕੋਈ ਤੁਹਾਨੂੰ ਔਖ ਨਹੀਂ ਹੋਈ, ਆਰਾਮ ਨਾਲ ਕਰ ਸਕਦੇ। ਅੱਜ ਤੱਕ ਆਪਾਂ ਪਹਿਲਾਂ ਐਕਸਰਸਾਈਜ਼ ਕਰਾਂਗੇ ਹਾਈਪਰ ਐਕਸਟੈਂਸ਼ਨ, ਆਪਾਂ ਘਰ ਵੀ ਕਰਦੇ ਹਾਂ ਜੋ ਯੋਗਾ ਜੀ ਵੀ ਕੀਤੀ ਜਾਂਦੀ ਹੈ। ਦੋ ਤਰੀਕੇ ਹੁੰਦੀ ਹੈ, ਕਿੱਦਾਂ ਹੁੰਦੀ ਆ, ਉੱਪਰ ਹੋਲਡ ਰੱਖਣਾ ਹੈ, ਬਰੀਥਿੰਗ ਕਰਨੀ ਹੈ, ਇੱਥੇ ਰਿਲੈਕਸ। ਜਦੋਂ ਉੱਪਰ ਜਾਣਾ ਹੈ ਫੇਰ ਸਾਹ ਲੈਣਾ ਹੈ। ਨੀਚੇ ਆ ਕੇ ਬਿਲਕੁਲ ਰਿਲੈਕਸ ਹੋ ਜਾਣਾ, ਬਰੀਥ ਆਊਟ ਕਰਨਾ, ਇਹਦੇ ਵਿੱਚ ਬਰੀਥਿੰਗ ਦਾ ਧਿਆਨ ਰੱਖਣਾ। ਆਪਾਂ ਹੱਥ ਇੱਥੇ ਵੀ ਰੱਖ ਸਕਦੇ ਹਾਂ, ਹੱਥ ਇੱਥੇ ਕਲੋਜ਼ ਵੀ ਰੱਖ ਸਕਦੇ। ਜਦੋਂ ਆਪਾਂ ਹੱਥ ਇੱਥੇ ਰੱਖਦੇ ਹਾਂ ਤਾਂ ਜ਼ਿਆਦਾ ਰਿਲੀਫ ਹੁੰਦਾ, ਇੱਥੇ ਰੱਖਦੇ ਹਾਂ ਤਾਂ ਆਪਣੇ ਲੈਂਸ ਅਤੇ ਸ਼ੋਲਡਰ 'ਤੇ ਜ਼ਿਆਦਾ ਜ਼ੋਰ, ਤਾਂ ਤੁਸੀਂ ਇੱਥੇ ਫੋਕਸ ਕਰ ਲਓ। ਘੱਟੋ ਘੱਟ 5-10 ਸੈਕਿੰਡ ਤੁਸੀਂ ਉੱਪਰ ਹੋਲਡ ਕਰ ਲਓ। ਹੁਣ ਮੈਂ ਤੁਹਾਨੂੰ ਦੱਸਾਂਗਾ ਨੈਕਸਟ ਐਕਸਰਸਾਈਜ਼। ਨੀਲ ਤੋਂ ਆਪਣੇ ਸਿੱਧੇ ਰੱਖਣਾ, ਹੱਥ ਸ਼ੋਲਡਰ ਦੇ ਕੋਲ ਇੱਥੇ ਰਹਿਣਾ, ਪਹਿਲਾਂ ਬੈਕ ਬਿਲਕੁਲ ਅੰਦਰ ਕਰਨੀ ਹੈ ਇੱਦਾਂ, ਉਸ ਤੋਂ ਬਾਅਦ ਬਿਲਕੁਲ ਇਹਨੂੰ ਜਿੰਨਾ ਜ਼ਿਆਦਾ ਤੁਸੀਂ ਹੋਲਡ ਕਰੋਗੇ ਉਨਾ ਜ਼ਿਆਦਾ ਤੁਹਾਨੂੰ ਇਫੈਕਟ ਪਏਗਾ। ਤੁਹਾਨੂੰ ਮੈਂ ਨੈਕਸਟ ਐਕਸਰਸਾਈਜ਼ ਦੱਸਦਾ ਲੋ ਬੈਕ ਦੀ। ਸਿੱਧੇ ਲੇਟ ਨੂੰ ਹੱਥ ਉੱਤੇ ਰੱਖਣਾ, ਆਲਟਰਨੇਟ ਹੈਂਡ ਤੋਂ ਲੇਟ ਨੂੰ ਕਰੋ, ਬਾਡੀ ਇੱਥੇ ਆ। ਜਦੋਂ ਉੱਪਰ ਜਾਣਾ ਬ੍ਰੀਥਿੰਗ ਕਰਨੀ ਹੈ ਨੀਚੇ ਆਉਣ ਤੋਂ, ਹੋ ਗਈਆਂ ਆਪਣੀਆਂ ਤਿੰਨ ਐਕਸਰਸਾਈਜ਼। ਇੱਕ ਐਕਸਰਸਾਈਜ਼ ਤੁਹਾਨੂੰ ਹੋਰ ਦੱਸ ਦਿੰਦਾ ਜੋ ਤੁਸੀਂ ਘਰ ਕਰ ਸਕਦੇ। ਇੱਕ ਪੇਸਟ ਹੁੰਦੀ ਆ ਜੇ ਤੁਹਾਡੀ ਬੈਕ ਨੂੰ ਰਿਲੀਫ ਕਰੋ, ਗੱਲਬਾਤ ਆਪਾਂ ਕਰਨ ਦੇ ਸੀ ਲੋਅਰ ਬੈਕ ਦੀ, ਲੋਅਰ ਬੈਕ ਦੀ ਇੰਜਰੀ ਜਾਂ ਆਪਣੀ ਲੋਅਰ ਬੈਕ ਨੂੰ ਸਟਰੈਂਥ ਕਿੱਦਾਂ ਕਰ ਸਕਦੇ ਹੋ। ਮੈਂ ਛੋਟਾ ਜਿਹਾ ਤੁਹਾਨੂੰ ਦੱਸਦਾ, ਯੂਟਿਊਬ 'ਤੇ ਆ ਮੈਂ ਵੈਸੇ ਬਾਬਾ ਰਾਮਦੇਵ ਦਾ ਕੋਈ ਇੰਨਾ ਭਗਤ ਨਹੀਂ, ਨਾ ਮੈਂ ਉਹਨੂੰ ਇੰਨਾ ਫੋਲੋ ਕਰਦਾ, ਨਾ ਲਾਈਕ ਕਰਦਾ, ਪਰ ਉਹਦੀ ਇੱਕ ਯੂਟਿਊਬ 'ਤੇ ਵੀਡੀਓ ਬਹੁਤ ਵਧੀਆ ਵਾ ਬੈਕ ਪੇਨ 'ਤੇ, ਜੇ ਤੁਸੀਂ ਸਰਚ ਕਰੋ 11 ਮਿੰਟ ਦੀ ਆ, ਉਹ ਬੈਕ ਦੀਆਂ ਬਹੁਤ ਵਧੀਆ ਐਕਸਰਸਾਈਜ਼ ਦੱਸਦਾ। ਚਲੋ ਮੈਂ ਬਾਕੀ ਤੁਹਾਨੂੰ ਇਹ ਜ਼ਰੂਰ ਦੱਸਦਾ ਕਿ ਲੋਅਰ ਬੈਕ ਦੇ ਨਾਲ ਅਪਰ ਬੈਕ ਵੀ ਬਹੁਤ ਜ਼ਰੂਰੀ ਆ।
सो ओदियां एक्सरसाइजां कोई डिस्कस करदे आ। सो चलदे आ अपर बैक दी एक्सरसाइज ते। बैक नूं स्ट्रेट रखनी आ, एक दो ग्रिपां होंदियां, एक इदां होंदी आ, एक इदां होंदी आ, दोनों ही परफेक्ट होंदियां ने, इदां स्ट्रेट है ना। बैक स्ट्रेट रखनी आ, जदों जाना थाई दे नाल नाल अंदर ते स्क्वायर पोजिशन ते जाना। ਹਾਂਜੀ ਹੁਣ ਆਪਾਂ ਨੈਕਸਟ ਐਕਸਰਸਾਈਜ਼ ਲਾਉਂਦੇ ਹਾਂ ਵਨ ਆਰਮ ਡੰਬਲ, ਕਿਉਂਕਿ ਇਹ ਵੀ ਰੈਕਸ ਨਹੀਂ ਆ। ਪੈਰ ਜਿਹੜਾ ਹੈਗਾ ਆਪਣਾ ਸਿੱਧੇ ਬਿਲਕੁਲ ਸਿੱਧਾ ਰੱਖਣਾ, ਬੋਡੀ ਸਟੇਟ ਹੀ ਨਹੀਂ ਹੈ, ਬੈਕ ਦਾ ਵੀ ਸਟੇਟ ਹੋਣੀ ਚਾਹੀਦੀ ਹੈ, ਹੱਥ ਤੁਹਾਡਾ ਛੋਟੇ ਦੇ ਬਰਾਬਰ ਹੋਣਾ ਚਾਹੀਦਾ, ਤਾਂ ਨਾਈਟ ਪੀਸ ਠੀਕ ਹੈ। ਉਸ ਤੋਂ ਬਾਅਦ ਤੁਸੀਂ ਡੰਬਲ ਚੱਕਦੇ ਆ, ਇੱਥੋਂ ਫੜਨਾ ਹੈ ਜਿਹੜਾ ਡੰਬਲ ਹੈ ਉਹ ਤੁਸੀਂ ਆਪਣੇ ਥਾਈਸ ਤੇ ਲੈ ਕੇ ਆਉਣਾ ਤੇ ਡਾਊਨ ਪੂਰਾ ਹੋਣਾ ਚਾਹੀਦਾ, ਜਦੋਂ ਸ਼ੋਲਡਰ ਦੇ ਉੱਪਰ ਆ ਜੀ ਉਹ ਆਮ ਮੂਵਮੈਂਟ ਹੋ ਜਾਵੇ, टाइम लगे ऊपर होल्ड करो, डाउन स्लो पुश, डाउन स्लो पुश, डाउन सामने वाले देखना, सिर्फ थल्ले नहीं रखना, नहीं होता तो दूर में स्ट्रेट देखो, बैक स्ट्रेट हो गया ਬਲ। ਓਕੇ ਹੁਣ ਆਪਾਂ ਐਕਸਰਸਾਈਜ਼ ਲਾ ਰਹੇ ਹਾਂ ਡੰਬਲ ਪੁੱਲ ਓਵਰ, ਸੋ ਦੇਖੋ ਮੈਂ ਕਿੱਦਾਂ ਲਾ ਰਿਹਾ, ਬੇਸਿਕ ਤੜਾ ਸਿਰ ਬੈਠ ਕੇ ਨਾ ਜੀਦਾ ਹੱਥ ਦੇਤਾ ਮੈਂ ਉੱਤੇ ਛਿੱਤੀ ਜੰਪ ਸਲੋ ਇਹ ਕਿਸੇ ਨੂੰ ਸ਼ੋਲਡਰ 'ਤੇ ਜ਼ੋਰ ਪੈਂਦਾ, ਕਈ ਤਾਂ ਮੈਂ ਦੇਖਿਆ ਕਿ ਲੜਕਿਆਂ ਦੇ ਸ਼ੋਲਡਰ ਲੋਕ ਹੋ ਜਾਂਦੇ, ਉਹਦੇ ਲਈ ਮੂਵਮੈਂਟਸ ਹੁੰਦੀ ਆ। ਬਟ ਤੁਸੀਂ ਇੱਥੇ ਹੱਥ ਲੈ ਕੇ ਆਓ, ਆਹ ਜਿਹੜਾ ਡੰਬਲ ਹੈ ਸਿੱਧੇ ਨਾਲ ਨਾਲ ਪਿੱਛੇ ਨੂੰ ਲੈ ਆਓ, ਇਹ ਨਾ ਤੁਹਾਡੇ ਸ਼ੋਲਡਰ ਲੋਕ ਨੇ ਇਹਦੇ ਨਾਲ ਹੀ ਤੁਹਾਨੂੰ ਸ਼ੋਲਡਰ ਤੋਂ ਪੇਨ ਹੋਈ, ਇਹ ਦੋ ਮੂਵਮੈਂਟ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਖਾੜਾ ਸਾਡੇ ਪਿਤਾ ਜੀ ਨੇ ਮੁੜ ਤੋਂ ਜਦੋਂ ਤੋਂ ਉਹਨਾਂ ਭਲਵਾਨੀ ਸ਼ੁਰੂ ਕੀਤੀ ਉਦੋਂ ਤੋਂ ਅਖਾੜਾ ਖੋਲ੍ਹਿਆ ਗਿਆ। ਅਖਾੜੇ ਖੋਲ੍ਹਣ ਦੇ ਨਾਲ ਪਹਿਲਾਂ ਵੱਡੇ ਵੱਡੇ ਮੱਲ ਆਪ ਬਹੁਤ ਤਕੜੇ ਪਹਿਲਵਾਨ ਰਹੇ, ਉਹਨਾਂ ਵੱਡੇ ਵੱਡੇ ਪਹਿਲਵਾਨ ਜਿਹੜੇ ਇੱਥੋਂ ਤਿਆਰ ਕੀਤੇ, ਉਹਨਾਂ ਦੀ ਉਹਨਾਂ ਨੇ ਆਪ ਬਹੁਤ ਥੱਲੇ ਤੋਂ ਲੈ ਕੇ ਪੱਖੋ ਕੇ ਪਿੰਡ ਤੋਂ ਲੈ ਕੇ ਸਾਰੇ ਏਸ਼ੀਆ 'ਚ ਸਾਰੇ ਵਰਲਡ 'ਚ ਸਾਰੇ ਉਹਨਾਂ ਦਾ ਟੂਰ ਲਾਇਆ। ਉਸ ਤੋਂ ਬਾਅਦ ਉਹਨਾਂ ਦੇ ਆ ਕੇ ਜਦੋਂ ਉਹਨਾਂ ਸੋਚਿਆ ਵੀ ਅਸੀਂ ਹੁਣ ਪਿੰਡ ਰਹਿਣਾ, ਪਿੰਡ ਉਹਨਾਂ ਆਪਣਾ ਅਖਾੜਾ ਖੋਲ੍ਹਿਆ। ਉਹਨਾਂ ਅਖਾੜੇ ਦੇ ਵਿੱਚ ਸਾਰੀਆਂ ਸਹੂਲਤਾਂ ਪ੍ਰਾਪਤ ਕੀਤੀਆਂ ਅਤੇ ਬੱਚੇ ਛੋਟੇ ਬੱਚਿਆਂ ਨੂੰ ਜਾਂ ਵੱਡੇ ਪਹਿਲਵਾਨਾਂ ਨੂੰ ਇੱਥੇ ਟ੍ਰੇਨਿੰਗ ਦਿੱਤੀ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਪਹਿਲਵਾਨ ਜਿਹੜੇ ਆ ਉਹ ਭਰਤੀ ਹੋ ਗਏ ਆ, ਉਹ ਫੌਜ 'ਚ ਭਰਤੀ ਹੋ ਗਏ, ਕੋਈ ਪੁਲਿਸ 'ਚ ਭਰਤੀ ਹੋ ਗਏ, ਅਤੇ ਜਿਹੜੇ ਪਿੰਡ ਦੇ ਲਾਗੇ ਛਾਗੇ ਜਿਹੜੇ ਸਾਡੇ ਪਿੰਡ ਆ ਉਹਨਾਂ ਨਸ਼ਿਆਂ ਤੋਂ ਬਚਾਉਣ ਵਾਸਤੇ ਇਸ ਪੀੜ੍ਹੀ ਨੂੰ ਪ੍ਰਫੁੱਲਤ ਕਰਨ ਵਾਸਤੇ ਇਹ ਅਖਾੜਾ ਖੋਲ੍ਹਿਆ। ਇਹ ਜੋ ਜਿਹੜੇ ਬੱਚੇ ਆ ਇਹ ਹੁਣ ਵੀ ਇੱਥੇ ਆਉਂਦੇ ਆ, ਇਹਨਾਂ ਲਈ ਸਦਾ ਲਈ ਇਹ ਦਰਵਾਜ਼ੇ ਖੁੱਲ੍ਹੇ ਆ, ਜਿਹੜਾ ਮਰਜ਼ੀ ਇੱਥੇ ਆ ਸਕਦਾ। ਇਸ ਨੂੰ ਇਸ ਲਈ ਕੋਈ ਵੀ ਪੁਰਾਣੀ ਗਰੀਬ ਗੁਰਬਾ ਜਾਂ ਕੋਈ ਵੀ ਤਕੜਾ ਆਦਮੀ ਇੱਥੇ ਆਪਣੀ ਟ੍ਰੇਨਿੰਗ ਲੈ ਸਕਦਾ। ਇਸ ਲਈ ਉਹਨਾਂ ਦੇ ਜਿਹੜਾ ਇਹ ਅਖਾੜਾ ਖੋਲ੍ਹਿਆ ਉਹਨੂੰ ਅਸੀਂ ਗਾਂਹ ਕਰਨ ਲਈ ਲਗਾਤਾਰ ਕੋਸ਼ਿਸ਼ਾਂ ਕਰਦੇ ਰਹਾਂਗੇ, ਲਗਾਤਾਰ ਹੀ ਇਹ ਜਾਰੀ ਰਹੂਗਾ। ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ, ਅਤੇ ਇਹ ਆਪਣਾ ਅਖਾੜਾ ਜਿਹੜਾ 2007 ਤੋਂ ਆਪਣਾ ਮਤਲਬ ਇੱਥੇ ਚੱਲ ਰਿਹਾ ਪੱਖੋਕਿਆਂ ਦੇ ਵਿੱਚ। ਇੱਥੇ ਜੀ ਕਮਰਿਆਂ ਦਾ ਪੂਰਾ ਪ੍ਰਬੰਧ ਆ, ਅਤੇ ਬਿਜਲੀ ਦਾ ਜਿਹੜਾ ਬਿੱਲ ਆ ਉਹ ਫਰੀ ਆ, ਆਟਾ ਤੇਲ ਫਰੀ ਆ ਬਿਲਕੁਲ, ਕਮਰਿਆਂ ਦਾ ਕੋਈ ਕਿਰਾਇਆ ਨਹੀਂ ਗਾ, ਮਤਲਬ ਆਪਣੀ ਰਿਹਾਇਸ਼ੀ ਜ਼ਮੀਨ ਦੇ ਵਿੱਚ ਹੈਗਾ ਵਾ, ਉਹਦਾ ਕਰਕੇ ਆਪਾਂ ਕੋਈ ਇਹਨਾਂ ਕਿਸੇ ਬੱਚੇ ਤੋਂ ਆਪਾਂ ਲੈਂਦੇ ਨਹੀਂ ਗੇ।
ਇਸ ਵੇਲੇ 20-25 ਬੱਚੇ ਹੈਗੇ ਜੀ ਆਪਣੇ। ਮੇਰਾ ਨਾਂ ਜਗੀਰਾ ਪਹਿਲਵਾਨ ਅਖਾੜਾ ਪੱਖੋਕੇ, ਮੇਰੇ ਤਾਜ ਜੀ ਹਰਭਜਨ ਪਹਿਲਵਾਨ ਪੱਖੋਕੇ, ਜਿਨ੍ਹਾਂ ਕੋਲ ਮੈਂ ਮਤਲਬ ਸਿੱਖਿਆ ਲਈ ਤੋਂ ਬਾਅਦ ਪੰਜਾਬ ਪੁਲਿਸ ਦੇ ਵਿੱਚ ਐਸੇ ਰਿਟਾਇਰ ਹੋਇਆ। ਅਤੇ ਬਾਕੀ ਜਿਹੜਾ ਵਾ ਅਖਾੜੇ ਦੀ ਜਿਹੜੀ ਗੱਲਬਾਤ ਆ, ਇਹਦੇ ਵਿੱਚ ਜਿਹੜੀ ਅੱਜ ਦੀ ਪੀੜ੍ਹੀ ਆ, ਜ਼ਿਆਦਾਤਰ ਨਸ਼ਿਆਂ ਦੇ ਵੱਲ ਜਿਹੜਾ ਵਾ ਇਹਨਾਂ ਦਾ ਰੁਝਾਨ ਹੋਇਆ ਵਾ, ਉਹਦੇ ਕਈ ਕਾਰਨ ਆ। ਜਿਹੜਾ ਵੀ ਸਾਡੀ ਇਹ ਥਿਊਰੀ ਆ ਵੀ ਜਿਹੜਾ ਵੀ ਇੱਥੇ ਅਖਾੜੇ ਦੇ ਵਿੱਚ ਆ ਜਾਂਦਾ ਵਾ, ਨਸ਼ਿਆਂ ਤੋਂ 100% ਹੀ ਜਿਹੜਾ ਬੰਦਾ ਦੂਰ ਹੋ ਜਾਂਦਾ ਵਾ, ਉਹਨੂੰ ਆਪਣੇ ਨਾਲ ਪਿਆਰ ਹੋ ਜਾਂਦਾ ਵਾ। ਕਹਾਣੀ ਇੱਕ ਇੱਦਾਂ ਦੀ ਗੇਮ ਹੈ, ਇੱਕ ਸੱਚੀ ਸੁੱਚੀ ਹੈ, ਖੁਦਾ ਦੇ ਨਾਲ ਵੀ ਮਿਲਾਉਂਦੀ ਆ, ਰੱਬ ਦੇ ਨਾਲ ਵੀ ਮਿਲਾਪ ਹੁੰਦਾ ਇਹਦਾ। ਅਤੇ ਇਸ ਕਰਕੇ ਜਿਹੜਾ ਵੀ ਅਖਾੜੇ ਦੇ ਵਿੱਚ ਆਉਂਦਾ ਵਾ ਨਸ਼ਿਆਂ ਤੋਂ, ਉਹਾਂ ਦੂਰ ਚੱਲ ਜਾਂਦਾ। ਮੈਂ ਹੋਪ ਕਰਦਾ ਤੁਸੀਂ ਸਾਡੀ ਐਪੀਸੋਡ ਇੰਜੋਏ ਕੀਤੀ, ਇੱਥੋਂ ਕਾਫੀ ਤੁਹਾਨੂੰ ਸਿੱਖਣ ਨੂੰ ਮਿਲਿਆ। ਬਾਕੀ ਸਾਨੂੰ ਬੜੀ ਖੁਸ਼ੀ ਆ ਕਿ ਅਸੀਂ ਗੁਰੂ ਅੰਗਦ ਦੇਵ ਜੀ ਦੀ ਜਿਹੜੀ ਬਖਸ਼ਿਸ਼ ਆ ਸਾਡੇ ਪੰਜਾਬ ਦੀ ਧਰਤੀ ਨੂੰ, ਉਹਦੇ ਨਾਲ ਜੁੜੇ ਹਾਂ। ਅਤੇ ਤੁਸੀਂ ਵੀ, ਮੈਂ ਤੁਹਾਨੂੰ ਕਹਿੰਦਾ ਕਿ ਤੁਸੀਂ ਆਪਣੀ ਟਰਾਈ ਕਰੋ ਕਿ ਤੁਸੀਂ ਵੀ ਐਕਸਰਸਾਈਜ਼ ਕਰਨ ਦੀ ਕੋਸ਼ਿਸ਼ ਕਰੋ, ਆਪਣੇ ਪਿੰਡ ਦੇ ਅਖਾੜਿਆਂ ਨਾਲ ਜੁੜਨ ਦੀ ਕੋਸ਼ਿਸ਼ ਕਰੋ। ਜਾਣ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਚੀਜ਼ ਸ਼ੇਅਰ ਕਰਨਾ ਚਾਹੁੰਦਾ, ਜਿਹੜੀ ਕਿ ਮੇਰੀ ਲਾਈਫ 'ਚ ਮੈਂ ਕੀਤੀ ਆ, ਰੂਲ ਆਫ 21। ਕਿਉਂਕਿ ਕੋਈ ਵੀ ਚੀਜ਼ ਆਪਾਂ ਨਵੀਂ ਸ਼ੁਰੂ ਕਰਦੇ ਹਾਂ, ਐਕਸਰਸਾਈਜ਼, ਪੜ੍ਹਾਈ, ਕਈ ਵਾਰੀ ਆਪਾਂ ਵਿੱਚੇ ਛੱਡ ਜਾਂਦੇ ਹਾਂ, ਕਿਉਂਕਿ ਕਹਿੰਦੇ ਆਪਾਂ ਇਹੋ ਕਹਿੰਦੇ ਕਿ ਇਹ ਮੇਰੇ ਵਾਸਤੇ ਦਾ ਰੋਗ ਨਹੀਂ। ਸੋ ਰੂਲ ਆਫ 21 ਬੇਸਿਕਲੀ 21 ਸਕਿੰਟ ਲਓ ਪਹਿਲਾਂ ਕਿ ਮੈਂ ਕੰਮ ਕਰਨਾ, ਫਿਰ 21 ਮਿੰਟ ਲਓ, ਉਹ ਕੰਮ ਦੀ ਪਲੈਨ ਕਰੋ, 21 ਘੰਟੇ ਇੱਕ ਹਫ਼ਤੇ ਵਿੱਚ ਉਹ ਚੀਜ਼ 'ਤੇ ਡਿਵੋਟ ਕਰੋ, ਅਤੇ 21 ਦਿਨਾਂ ਲਈ ਉਹ ਲਗਾਤਾਰ ਕਰਦੇ ਰਹੋ। ਜ਼ਿੰਦਗੀ 'ਚ ਤੁਸੀਂ ਫੇਲ ਨਹੀਂ ਹੋ ਸਕਦੇ, ਕੋਈ ਵੱਡੀ ਤੋਂ ਵੱਡੀ ਚੀਜ਼ ਤੁਸੀਂ ਪ੍ਰਾਪਤ ਕਰ ਸਕਦੇ। ਮੈਂ ਆਪਣੀ ਲਾਈਫ 'ਚ ਵੇਖਿਆ, ਜਦੋਂ ਮੈਂ ਇਹ ਚੀਜ਼ ਕੀਤੀ ਆ, ਮੈਂ ਸਦਾ ਹੀ ਬੁਲੰਦੀਆਂ ਪਾਈਆਂ ਜਿਹੜੀ ਚੀਜ਼ ਮੈਂ ਇਹ ਚੀਜ਼ ਅਪਲਾਈ ਕੀਤੀ ਆ। ਅਗੇਨ 21 ਸੈਕਿੰਡਸ, 21 ਮਿੰਟ, 21 ਘੰਟੇ ਅਤੇ 21 ਦਿਨ ਲਗਾਤਾਰ ਇਹ ਚੀਜ਼ ਕਰੋ, ਜਿੱਦਾਂ ਅਸੀਂ ਐਕਸਰਸਾਈਜ਼ਾਂ ਦੱਸੀਆਂ, ਬਸ 21 ਦਿਨ ਇਹ ਲਗਾਤਾਰ ਕਰੋਗੇ, ਵੇਖਿਓ ਤੁਹਾਡੀ ਇਹ ਹੈਬਿਟ ਬਣ ਜਾਂਦੀ। ਬਾਕੀ ਜਾਣ ਤੋਂ ਪਹਿਲਾਂ ਮੈਂ ਕੁਛ ਭਲਵਾਨ ਜਿਹੜੇ ਸਾਡੇ, ਜਿਨ੍ਹਾਂ ਨੇ ਕਾਫੀ ਵੱਡੇ ਮੁਕਾਮ ਹਾਸਲ ਕੀਤੇ ਨੇ ਭਲਵਾਨੀ ਵਿੱਚ, ਮੈਂ ਉਹਨਾਂ ਦੇ ਨਾਮ ਲੈਣਾ ਚਾਹੁੰਦਾ, ਕਿਉਂਕਿ ਉਹਨਾਂ ਭਲਵਾਨਾਂ ਕਰਕੇ ਸਾਡਾ ਅਖਾੜਾ ਅੱਜ ਬੁਲੰਦਿਆ। ਸੋ ਪਹਿਲਾਂ ਸਾਡਾ ਸ਼ੇਰ ਵੀਰ ਗੁਰਲਾਲ ਪੱਖੋਕੇ, ਜਿਹੜੇ ਕਿ ਰੁਸਤਮੇ ਹਿੰਦ, ਸਤਾਰੇ ਹਿੰਦ, ਅਫਤਾਬੀ ਹਿੰਦ, ਪੰਜਾਬ ਕੁਮਾਰ, ਬਾਲ ਕੇਸਰੀ ਇੰਟਰਨੈਸ਼ਨਲ ਟੂਰਨਾਮੈਂਟ ਦੇ ਵਿੱਚ ਗੋਲਡ ਜਿੱਤਣ ਵਾਲੇ, ਅਤੇ ਪੰਜਾਬ ਕੇਸਰੀ। ਦੂਜਾ ਸਾਡਾ ਵੀਰ ਆਕਾਸ਼ਦੀਪ ਪੱਖੋਕੇ, ਜਿਹੜਾ ਭਾਰਤ ਕੁਮਾਰ, ਨੈਸ਼ਨਲ ਗੋਲਡ ਬਾਲ ਕੇਸਰੀ। ਫਿਰ ਸਾਡਾ ਵੀਰ ਵਿੱਕੀ ਪੱਖੋਕੇ, ਜਿਹੜਾ ਹਿਮਾਚਲ ਕੇਸਰੀ, ਨੈਸ਼ਨਲ ਗੋਲਡ ਜਿੱਤਿਆ ਵੀਰ ਨੇ, ਬਾਅਦ 'ਚੋਂ ਸਤਾਰੇ ਹਿੰਦ। ਫਿਰ ਆਪਣਾ ਵੀਰ ਸਵਰਗਵਾਸੀ ਜਗਰੂਪ ਪੱਖੋਕੇ, ਜਿਹੜੇ ਕਿ ਨੈਸ਼ਨਲ ਵਿੱਚ ਫਸਟ ਆਈ, ਫਿਰ ਸਟੇਟ ਵਿੱਚ ਫਸਟ ਆਈ, ਉਹ ਤੋਂ ਬਾਅਦ ਅਫਤਾਬੇ ਹਿੰਦ ਵੀ ਪ੍ਰਾਪਤ ਕੀਤਾ। ਫਿਰ ਸਾਡਾ ਵੀਰ ਸੁਖਚੈਨ ਜੀਤ, ਜਿਹੜੇ ਕਿ ਇਸ ਵੇਲੇ ਅਮਰੀਕਾ ਵਿੱਚ ਨੇ, ਉਹ ਵੀ ਇੰਟਰਨੈਸ਼ਨਲ ਖੇਡੇ, ਵਰਲਡ ਪੁਲਿਸ ਗੋਲਡ ਉਹਨਾਂ ਦਾ ਨਾਂ। ਫਿਰ ਆਪਣਾ ਵੀਰ ਸ਼ੇਰ ਅਰਸ਼ ਪੱਖੋਕੇ, ਜਿਹੜਾ ਕਿ ਪੰਜਾਬ ਵਿੱਚੋਂ ਪਹਿਲੇ ਨੰਬਰ 'ਤੇ ਆਇਆ। ਫਿਰ ਸਾਡਾ ਵੀਰ ਸੁੱਖਾ ਪੱਖੋਕੇ, ਨੈਸ਼ਨਲ ਖੇਡਿਆ 3 ਵਾਰੀ, ਜਿੱਤਿਆ ਸਪੋਰਟਸ, ਫਿਰ ਪੁਲਿਸ ਗੇਮਾਂ 'ਚ ਵੀ ਉਹਨੇ ਭਾਗ ਲਿਆ। ਫਿਰ ਸਾਡਾ ਵੀਰ ਆਕਾਸ਼ ਪੱਖੋਕੇ, ਛੋਟਾ ਵੀਰ ਆ, ਅੱਗੇ ਵੇਖਿਓ ਕਿੱਦਾਂ ਮੁਕਾਮ ਹਾਸਲ ਕਰਦਾ। ਫਿਰ ਮੁੰਡਾ ਗੁਰਬੀਰ, ਫਿਰ ਸੁਖਚੈਨਜੀਤ, ਸ਼ਰਨ, ਅਜਮੇਰਾ, ਹੈਪੀ, ਭਾਲਾ ਪੱਖੋਕੇ। ਮੈਂ ਇਹ ਸਾਰੇ ਵੀਰਾਂ ਦਾ ਬਹੁਤ ਬਹੁਤ ਤਹਿ ਦਿਲੋਂ ਸ਼ੁਕਰੀਆ ਕਰਦਾ, ਕਿਉਂਕਿ ਉਹਨਾਂ ਦੇ ਸਿਰ 'ਤੇ ਹੀ ਇਹ ਅਖਾੜਾ ਅੱਜ ਖਲੋਤਾ। ਬਾਕੀ ਜੇ ਮੈਂ ਕਿਸੇ ਦਾ ਨਾਂ ਲੈਣਾ ਭੁੱਲ ਗਿਆ ਹੋਵਾਂ, ਮੈਨੂੰ ਮਾਫ਼ ਕਰਨਾ। ਮਿਲਦੇ ਹਾਂ ਅਗਲੀ ਐਪੀਸੋਡ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ, ਸਤਿ ਸ਼੍ਰੀ ਅਕਾਲ।